ਉਸਦੀ ਉਚੇਲ ਕਰ ਕਿਤਾਬ ਨੂੰ ਕੁਰਾਨ ਕੀ ਪਾਪ ਹੀ ਪ੍ਰਪੱਕ ਜਾਤੇ ਕਰਮ ਸੱਕ ਜਾਤੇ ਵਰਨ ਗਰਗ ਜਾਤੇ ਸਾਹਿਤ ਵਿਧਾਨ ਕੀ ਦੇਵੀ ਦੇਵ ਦੇਹੋ ਸੰਤੋਖ ਸਿੰਘ ਦੂਰ ਹੋਤੇ ਰੀਤ ਮਿੱਟ ਜਾਤੀ ਕਥਾ ਵੇਦਨ ਕੁਰਾਨ ਕੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸਰੂਰ ਮੂਰਤ ਨ ਹੋਤੇ ਜਾਪੈ ਕਰੁਣਾ ਨਿਧਾਨ ਕੀ ਜਿਸ ਤਰ੍ਹਾਂ ਪਰਮ ਪੂਜ ਚਰਨ ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਯੁਗ ਪਰਿਸ਼ਦ ਸਵਾਮੀ ਪਰਮਾਨੰਦ ਗਿਰੀ ਜੀ ਮਹਾਰਾਜ ਜਿਨ੍ਹਾਂ ਦੇ ਪ੍ਰਵਚਨਾਂ ਦਾ ਆਪਾਂ ਸਾਰਿਆਂ ਨੇ ਰਾਤੀਂ ਵੀ ਦੁਪਹਿਰ ਨੂੰ ਵੀ ਬਹੁਤ ਆਨੰਦ ਮਾਣਿਆ ਕਿਉਂਕਿ ਜਿਸ ਤਰ੍ਹਾਂ ਗੁਰਦੇਵ ਪਿਤਾ ਜੀ ਸਨ ਉਹ ਵੀ ਕਦੇ ਵੀ ਕਥਾ ਸ਼ੁਰੂ ਕਰਦੇ ਸਨ ਤਾਂ ਤਕਰੀਬਨ ਕਿੰਨੇ ਸਾਲ 22 ਸਾਲ ਮੈਂ ਜਿਹੜੇ ਮਹਾਰਾਜ ਦੇ ਪ੍ਰਵਚਨ ਸ਼ਰਵਣ ਕੀਤੇ ਹੋਰ ਕੈਸਟਾ ਸਾਰਾ ਕੁਛ ਉਹਨਾਂ ਦਾ ਕੇਂਦਰ ਬਿੰਦੂ ਇੱਕੋ ਹੀ ਹੁੰਦਾ ਸੀ ਬਾਕੀ ਜਿੰਨੇ ਮਰਜ਼ੀ ਭਾਵੇਂ ਸੰਸਾਰ ਦੇ ਵੇਦਾਂ ਸ਼ਾਸਤਰਾਂ ਦੇ ਪ੍ਰਮਾਣ ਦੇ ਦੇਣ ਪਰ ਜਿਹੜਾ ਲਕਸ਼ ਦਾ ਇੱਕੋ ਹੀ ਹੁੰਦਾ ਸੀ ਇੱਕੋ ਗੱਲ 'ਤੇ ਸ਼ੁਰੂ ਹੁੰਦੀ ਸੀ ਇੱਕੇ ਤਿਆਰ ਗੱਲ ਮੁੱਕਦੀ ਸੀ ਕਿ ਭਈ ਪ੍ਰਾਪਤ ਮਨੁੱਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹੋ ਜਿਹੀ ਬਰੀਆ ਪਰ ਜਿਹੜਾ ਮਨੁੱਖਾ ਸ਼ੀਰ ਮਿਲਿਆ ਇਹਦੇ ਵਿੱਚ ਹੁਣ ਉਸ ਗੋਬਿੰਦ ਨੂੰ ਮਿਲਣ ਦਾ ਸਮਾਂ ਉਸ ਗੋਬਿੰਦ ਨੂੰ ਮਿਲਣ ਦਾ ਜਿਹੜੇ ਪ੍ਰਾਪਤ ਹੋਏ ਸਨ ਮਾਨਸ ਦੇ ਇਹਦੇ ਵਿੱਚ ਹੁਣ ਪਰਮੇਸ਼ਰ ਨੂੰ ਮਿਲਣ ਦੀ ਬਰੀ ਆ ਬਾਰੀ ਆ ਸਮਾਂ ਆ ਜਿਸ ਤਰ੍ਹਾਂ ਦੇਖੋ ਇੱਕ ਪੰਛੀ ਹੈ ਉਸ ਪੰਛੀ ਨੇ ਅਸਮਾਨ ਦੇ ਵਿੱਚ ਉੱਡਣਾ ਹੈ ਜਿਸੇ ਉਸ ਪੰਛੀ ਨੇ ਅਸਮਾਨ ਵਿੱਚ ਉੱਡਣਾ ਹੈ ਤਾਂ ਉਹਨੂੰ ਦੋ ਪਰ ਜਿਹੜੇ ਨੇ ਚਾਹੀਦੇ ਨੇ ਉਸ ਪੰਛੀ ਨੂੰ ਅਸਮਾਨ ਵਿੱਚ ਉੱਡਣ ਵਾਸਤੇ ਜੇਕਰ ਦੋਵਾਂ ਪਰਾਂ ਦੇ ਵਿੱਚੋਂ ਇੱਕ ਪਰ ਵੀ ਨਹੀਂ ਕੰਮ ਕਰਦਾ ਤੇ ਉਹਦਾ ਬੈਲੈਂਸ ਨਹੀਂ ਬਣਦਾ ਉਹ ਸਮਾਨ ਵਿੱਚ ਉੱਡ ਨਹੀਂ ਸਕਦਾ ਇਸ ਤਰ੍ਹਾਂ ਸਾਨੂੰ ਜਿਹੜਾ ਮਨੁੱਖਾ ਸ਼ਰੀਰ ਮਿਲਿਆ ਇਹਦੇ ਵਿੱਚ ਅਸੀਂ ਗੁਰੂ ਵਾਲੇ ਹੋ ਕੇ ਗੁਰੂ ਪਾਸੋਂ ਗੁਰੂ ਦੀਕਸ਼ਾ ਲੈ ਕੇ ਜੋ ਸਾਨੂੰ ਗੁਰਮੰਤਰ ਪ੍ਰਾਪਤ ਹੋਇਆ ਉਹਦਾ ਅਭਿਆਸ ਕਰਦਿਆਂ ਕਰਦਿਆਂ ਸਿਮਰਨ ਕਰਦਿਆਂ ਕਰਦਿਆਂ ਆਪਣੇ ਜਿਹੜੇ ਸੁਰਤੀ ਹੈ ਫਿਰ ਉਸ ਸ਼ਬਦ ਦੇ ਨਾਲ ਜੋੜਨਾ ਉਸ ਨਾਮ ਦੇ ਨਾਲ ਜੋੜਨਾ ਔਰ ਜਿਸ ਵੇਲੇ ਸਾਡੀ ਸੁਰਤੀ ਦਾ ਸ਼ਬਦ ਦੇ ਨਾਲ ਮੇਲ ਹੋ ਜਾਊਗਾ ਉਸ ਨਾਮ ਦੇ ਨਾਲ ਮੇਲ ਹੋ ਜਾਊਗਾ ਅਸੀਂ ਉਸ ਨਾਮੀ ਦੇ ਵਿੱਚ ਐਟੋਮੈਟਿਕਲੀ ਅਭੇਦ ਹੋ ਜਾਵਾਂਗੇ ਉਹਦੇ ਨਾਲ ਮਿਲ ਜਾਵਾਂਗੇ ਇਸ ਤਰ੍ਹਾਂ ਸਮੁੰਦਰ ਤੋਂ ਤੈਰਾਕ ਉੱਠਦੀ ਲਹਿਰ ਉੱਠਦੀ ਹੈ ਸਮੁੰਦਰ ਦੇ ਵਿੱਚ ਸਮਾ ਜਾਂਦੀ ਹੈ ਇਸ ਤਰ੍ਹਾਂ ਦੇ ਬ੍ਰਹਮ ਤੋਂ ਜੀਵ ਬਣੇ ਆ ਉਸ ਜੀਵ ਤੋਂ ਉੱਠ ਕੇ ਬ੍ਰਹਮ ਬਣ ਕੇ ਸਮੁੰਦਰ ਦੇ ਵਿੱਚ ਪਰਮੇਸ਼ਰ ਦੇ ਵਿੱਚ ਉਸ ਅਕਾਲਪੁਰ ਦੇ ਵਿੱਚ ਜਮੀਨ ਹੋ ਜਾਵਾਂਗੇ ਸਾਡਾ ਜਿਹੜਾ ਜਨਮ ਮਰਨਾ ਉਹ ਕੱਟਿਆ ਜਾਊਗਾ ਸਾਨੂੰ ਮਾਨਸ ਕਰਨ ਮਿਲਣ ਦਾ ਜਿਹੜਾ ਫਲ ਹੈਗਾ ਉਹ ਪ੍ਰਾਪਤ ਹੋ ਜਾਊਗਾ ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੇ ਵਿੱਚੋਂ ਕਿਸੇ ਕੁਛ ਵੀ ਪ੍ਰਾਪਤ ਕੀਤਾ ਨਾ ਸੇਵਾ ਕਰਕੇ ਸਿਮਰਨ ਕਰਕੇ ਔਰ ਸੇਵਾ ਤੇ ਸਿਮਰਨ ਇਹ ਦੋਨੋਂ ਪਰ ਨੇ ਤਾਂ ਸੇਵਾ ਵੀ ਜਿਹੜੀ ਆ ਉਹ ਨਿਸ਼ਕਾਮ ਹੋਣੀ ਚਾਹੀਦੀ ਹੈ ਇਹ ਕਾਮਨਾ ਹੈ ਜਿਸ ਕਾਮ ਸੇਵਾ ਸੇਵਾ ਆ ਤੇ ਕਾਮਨਾ ਪੂਰੀ ਹੋ ਜਾਊਗੀ ਬਾਕੀ ਜਿਹੜੀ ਉਹ ਬਾਤ ਆ ਉਹਨੇ ਬਣੇਗੀ ਦੋਨੋਂ ਪਰ ਮਾਰਨ ਵਾਸਤੇ ਪੰਛੀ ਨੂੰ
ਔਰ ਉਹਦਾ ਬੈਲੈਂਸ ਬਰਾਬਰ ਰੱਖਣ ਵਾਸਤੇ ਥੱਲੇ ਦੋ ਪੈਰ ਚਾਹੀਦੇ ਆ ਔਰ ਪੈਰਾਂ ਨੂੰ ਤੇ ਪਰਾਂ ਨੂੰ ਮਿਲਾਉਣ ਵਾਸਤੇ ਧੜ ਵੀ ਹੁੰਦਾ ਪੈਰ ਧੜ ਤੇ ਪਰ ਇਹ ਸਾਰੇ ਚੀਜ਼ਾਂ ਹੋਣ ਤਾਂ ਜਾ ਕੇ ਪੰਛੀ ਜਿਹੜਾ ਆ ਪਰ ਤੋੜ ਕੇ ਪੈਰਾਂ ਤੇ ਪਾਰ ਦੇ ਕੇ ਤਾਂ ਧੜ ਦਾ ਸਰੀਰ ਦਾ ਬੈਲੈਂਸ ਕਰਕੇ ਅਸਮਾਨ ਵਿੱਚ ਉੱਚਾ ਉੱਠ ਸਕਦਾ ਇਸੇ ਤਰ੍ਹਾਂ ਅਸੀਂ ਸੰਸਾਰਿਕ ਜੀਵਨ ਜਿਸ ਤਰ੍ਹਾਂ ਤੁਹਾਨੂੰ ਮਾਨਸ ਕਰਨ ਮਿਲਿਆ ਸਾਡੇ ਪੈਰ ਕਿਹੜੇ ਨੇ ਪੈਰ ਸਾਡੇ ਹੈਗੇ ਭਾਉ ਤੇ ਭਾਵੋ ਜਿੰਨਾ ਚਿਰ ਤੱਕ ਸਾਡੇ ਹਿਰਦੇ ਦੇ ਵਿੱਚ ਗੁਰੂ ਦਾ ਡਰ ਨਹੀਂ ਹੈਗਾ ਗੁਰੂ ਦਾ ਭਾਵ ਨਹੀਂ ਹੈਗਾ ਉਹਨਾਂ ਚਿਰ ਤੱਕ ਗੁਰੂ ਤੇ ਸਾਡੇ ਕਦੇ ਭਾਵ ਨਹੀਂ ਬਣ ਸਕਦੇ ਇਹ ਤਾਂ ਥੋੜ੍ਹੀ ਗੱਲ ਆ ਵੀ ਗੁਰੂ ਦੇ ਕੋਲ ਰਹਿਣਾ ਹਰ ਵੇਲੇ ਤੇ ਪੁੱਛਿਆ ਮਹਾਰਾਜ ਜੀ ਪਾਣੀ ਪੀ ਆਈਏ ਜੀ ਮਹਾਰਾਜ ਜੀ ਬਾਥਰੂਮ ਜਾ ਆਈਏ ਜੀ ਮਹਾਰਾਜ ਜੀ ਖਾਣਾ ਖਾ ਲਈਏ ਜੀ ਤੇ ਪੁੱਛੀ ਜਾਣਾ ਕਰਨੀ ਆਪਣੀ ਮਰਜ਼ੀ ਬੁੱਲੇ ਸ਼ਾਹ ਦੀ ਗੱਲ ਕਹਿੰਦਾ ਕਰ ਦੱਬਾ ਕਿਉਂ ਖੱਪਾ ਅੰਤ ਮਤੇ ਤੇ ਗੱਤਾ ਮਤਲਬ ਕਹਿਣਾ ਵੀ ਮੈਂ ਤੱਤ ਕਰਦਾ ਗੁਰੂ ਦੇ ਹੁਕਮ ਦੇ ਵਿੱਚ ਰਹਿੰਦਾ ਗੁਰੂ ਦੀ ਆਗਿਆ ਵਿੱਚ ਰਹਿੰਦਾ ਮੈਂ ਤੱਕ ਕਰਦਾ ਪਰ ਹੁੰਦਾ ਕਰ ਕਰਦਾ ਕਿਉਂ ਖਪਾ ਅੰਦਰੋਂ ਖਪਦਾ ਆਪਣੀ ਮਰਜ਼ੀ ਕਰਦਾ ਤੇ ਅੰਤ ਮਤੇ ਤੇ ਗੱਦਾ ਗੁਰੂ ਜੀ ਉਹ ਬੋਲੇ ਸੱਤ ਬੱਤਰ ਹਾਂਜੀ ਹਾਂਜੀ ਕਰੇ ਨਾ ਕਰ ਲਈ ਆਪਣੀ ਮਰਜ਼ੀ ਜੋ ਮਨ ਚੰਗਾ ਲੱਗਣਾ ਹੋਈ ਜਾਣਾ ਉਹ ਸੰਸਾਰ ਚ ਕਮਰੋ ਮਰਜ਼ੀ ਕਰ ਤੇ ਕਹਿੰਦੇ ਤਾਂ ਕੋਈ ਫਾਇਦਾ ਨਹੀਂ ਹੈ ਬੰਦੇ ਸ਼ਾਇਦ ਕਹਿੰਦੇ ਤਾਂ ਕੋਈ ਫਾਇਦਾ ਨਹੀਂ ਸਭ ਤੋਂ ਪਹਿਲਾਂ ਗੁਰੂ ਦੇ ਭਾਵ ਵਿੱਚ ਰਹਿਣਾ ਗੁਰੂ ਜਿਹੜਾ ਆ ਨਿਰਗੁਣ ਆਪ ਸਰਗੁਣ ਵੀ ਉਹ ਵੀ ਕਲਾ ਧਾਰ ਕੇ ਚੱਲਦੀ ਮੋਹ ਹੈ ਜਿਹੜਾ ਸਰਗੁਣ ਸਰੀਰ ਧਾਰਨ ਕਰਕੇ ਗੁਰੂ ਆਇਆ ਉਹ ਨਿਰਗੁਣ ਸਰੂਪ ਆ ਸਰਗੁਣ ਨਿਰਗੁਣ ਰੰਗ ਕਾਲ ਸਨ ਸਮਾਧੀ ਆਪ ਆਪਨ ਕੀਆ ਨਾਨਕ ਆਪੇ ਹੀ ਸੰਚਾਰ ਉਹ ਸਾਰੇ ਵਿਆਪਕ ਆ ਜਾਪਦਾ ਉਹ ਹਰ ਹਰ ਇੱਥੇ ਬਰਸੀ ਦੇ ਪਰਮੇਸ਼ਰ ਪਾਰ ਬ੍ਰਹਮ ਗੁਰ ਨਾਹੀ ਭੇਦ ਗੁਰੂ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਕੋਈ ਦੋ ਰਾਵਾਂ ਨਹੀਂ ਹੈ ਬਿਲਕੁਲ ਅਟਲ ਸਚਾਈ ਹੈ ਪਰਮੇਸ਼ਰ ਤੇ ਗੁਰੂ ਜਿਹੜਾ ਆ ਉਹ ਪ੍ਰਤੱਖ ਸ਼ੀਸ਼ਾ ਹੈ ਬਿਲਕੁਲ ਲੈ ਡਰੋਂ ਉਸ ਸ਼ੀਸ਼ੇ ਦੇ ਵਿੱਚ ਜਿਹੋ ਜਿਹਾ ਅਸੀਂ ਆਪਣਾ ਚਿਹਰਾ ਦੇਖਣਾ ਭਾਵ ਹੈ ਜਿਹੋ ਜਿਹੀ ਸਾਡੇ ਅੰਦਰ ਆਸਥਾ ਹੋਣੀ ਆ ਭਾਵ ਹੋਣਾ ਆ ਜਿਹੋ ਜਿਹਾ ਸਾਡੇ ਅੰਦਰ ਵਿਸ਼ਵਾਸ ਹੋਣਾ ਆ ਜਿਹੋ ਜਿਹੀ ਸਾਡੇ ਅੰਦਰ ਮਨਸ਼ਾ ਹੋਣੀ ਹੈ ਜੈਸੀ ਆਸਾ ਤੈਸੀ ਮਨਸਾ ਜੈਸੀ ਮਨਸਾ ਤੈਸੀ ਦਸ਼ਾ ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਉਹਨਾਂ ਨੂੰ ਕਈ ਕਹਿੰਦੇ ਬੜੇ ਲੜਾਕੇ ਹੋਏ ਕੋਈ ਕਹਿ ਦਿੰਦਾ ਕਿ ਬੜੇ ਫਿਲੋਸਫਰ ਹੋਏ ਆ ਕੋਈ ਕਹਿੰਦੇ ਅਵਤਾਰ ਹੋਏ ਆ ਕੋਈ ਕਹਿੰਦੇ ਪਰਮੇਸ਼ਰ ਹੋਏ ਆ ਕੋਈ ਕਹਿੰਦਾ ਅਕਾਲ ਪੁਰਖ ਹੋਇਆ ਕੋਈ ਕਹਿੰਦੇ ਅਕਾਲ ਪੁਰਖ ਦੇ ਅਸੀਂ ਦਾਸ ਹੋਏ ਆ ਕਿਉਂਕਿ ਸਾਡੀ ਸੋਚ ਤੋਂ ਉਹ ਚੀਜ਼ ਬਾਹਰ ਔਰ ਸਾਡੀ ਆਪਣੀ ਜਿਹੋ ਜਿਹੀ ਆਸਾ ਹੋਣੀ ਆ ਅਸੀਂ ਉਹਨੂੰ ਉਸੇ ਰੂਪ ਚ ਦੇਖਣਾ ਇਸ ਤਰ੍ਹਾਂ ਜੋ ਸਾਡੇ ਅੰਦਰ ਦਾ ਭਾਵ ਆ ਅਸੀਂ ਉਸ ਭਾਵ ਦੇ ਨਾਲ ਗੁਰੂ ਨੂੰ ਦੇਖਦੇ ਹਾਂ ਤੇ ਗੁਰੂ ਦੇ ਪੁੱਤਰ ਸ਼ੀਸ਼ਾ ਤੁਸੀਂ ਦੇਖੋ ਨਾ ਕਹਿੰਦੇ ਛੋਟੇ ਛੋਟੇ ਬੱਚੇ ਜਿਹੜੇ ਸ਼ੀਸ਼ੇ ਮੋਰੇ ਖੜਦੇ ਆ ਜੀਭਾਂ ਫੜਦੇ ਆ ਏਦਾਂ ਮੂੰਹ ਅੱਖਾਂ ਇਕੱਠੀਆਂ ਕਰਕੇ ਭੂਤ ਵੜਦੇ ਵੇ ਕੁਛ ਕਰਦੇ ਆ ਉਹ ਉਹਨਾਂ ਨੂੰ ਉਹ ਕੁਛ ਦਿਸਦਾ ਚੰਗਾ ਲੱਗਦਾ ਹੁੰਦਾ ਗੱਲ ਦੇ ਸਾਡੇ ਅੰਦਰ ਦੀ ਆ ਹਿਰਦੇ ਦੀ ਆ ਜਿੰਨਾ ਚਿਰ ਤੱਕ ਅਸੀਂ ਗੁਰੂ ਵਾਲੇ ਨਹੀਂ ਬਣਦੇ ਗੁਰੂ ਦਾ ਭਾਉ ਨਹੀਂ ਰੱਖਦੇ ਗੁਰੂ ਤੇ ਸਾਰੇ ਵਿਆਪਕ ਆ
ਜਿੱਥੇ ਹਰ ਹਰ ਆਦੀ ਹੈ ਜਿੱਥੇ ਹਰ ਵਿੱਚ ਸਹਾਈ ਤੇ ਜਿੱਥੇ ਵਰਗੀ ਹਰੀ ਨੂੰ ਧਿਆਨ ਰੱਖ ਪਰਮੇਸ਼ਰ ਪਰਮੇਸ਼ਰ ਕਿੱਥੇ ਨਹੀਂ ਆਏਗਾ ਪਰਮੇਸ਼ਰ ਜਿਹੜਾ ਆ ਉਹ ਕਬੀਰ ਦਾ ਜਗ ਦੀ ਕਰਦਾ ਆ ਧਰਨੇ ਦੇ ਲੱਕੜੀ ਮੋੜਦਾ ਉਹ ਗਾਂਧੀ ਦੀ ਇੱਕਣਾ ਤੱਕਣੇ ਦੀ ਕਿਆਰੇ ਵੀ ਭਰਦਾ ਆ ਹਲ ਵੀ ਵਾਹੁੰਦਾ ਆ ਪਰਮੇਸ਼ਰ ਜਿਹੜਾ ਮੇਸ਼ਵਾ ਦੇ ਕੋਠੇ ਤੇ ਵੀ ਆ ਦੱਸੇ ਮਹਾਰਾਜ ਨੇ ਪਾਏ ਯੋਗਾ ਸਿੰਘ ਦਾ ਪਹਿਰਾ ਦਿੱਤਾ ਨਹੀਂ ਜਿੱਥੇ ਤੁਸੀਂ ਮਰਜ਼ੀ ਦੇ ਅਗਲਾ ਪਰ ਗੱਲ ਇਹ ਅਸੀਂ ਕਿੱਦਾਂ ਧਿਆਉਂਦੇ ਹਾਂ ਗੁਰੂ ਨੂੰ ਅਸੀਂ ਗੁਰੂ ਨੂੰ ਕੀ ਸਮਝਦੇ ਹਾਂ ਅਸੀਂ ਪਰਮੇਸ਼ਰ ਨੂੰ ਕੀ ਜਾਣਦੇ ਹਾਂ ਜਿਸ ਤਰ੍ਹਾਂ ਪਹਿਲੀ ਪੌੜੀ ਦਾ ਪਾਠ ਅਸੀਂ ਸਿੱਖਦੇ ਹੀ ਹਾਂ ਸਭ ਤੋਂ ਪਹਿਲਾਂ ਭਾਵ ਤੇ ਭਾਵ ਰੂਪੀ ਦੋ ਜਿਹੜੇ ਪੈਰ ਆ ਨਾ ਫਾਊਂਡੇਸ਼ਨ ਜਿਹੜੀ ਸਾਡੀ ਆ ਬਿਲਕੁਲ ਮਜ਼ਬੂਤ ਹੋਣੀ ਚਾਹੀਦੀ ਜਿੰਨਾ ਚਿਰ ਤੱਕ ਸਾਡੇ ਹਿਰਦੇ ਦੇ ਵਿੱਚ ਗੁਰੂ ਦਾ ਭਾਵ ਨਹੀਂ ਹੁੰਦਾ ਓਨਾ ਚਿਰ ਤੱਕ ਸਾਡੀ ਗੁਰੂ ਦੇ ਭਾਵ ਨਹੀਂ ਬਣਦੀ ਭਾਵਨਾ ਨਹੀਂ ਬਣਦੀ ਵਿਸ਼ਵਾਸ ਨਹੀਂ ਹੁੰਦਾ ਭਰੋਸਾ ਨਹੀਂ ਬਣਦਾ ਭਾਵ ਨੇ ਕਈ ਆਪਣੇ ਨਿਰਿਆ ਤੇ ਜਿੰਨਾ ਚਿਰ ਤੱਕ ਸਾਡਾ ਗੁਰੂ ਤੇ ਪੂਰਨ ਨਿਸ਼ਠਾ ਨਹੀਂ ਗੁਰੂ ਤੇ ਬ੍ਰਹਮ ਨਿਸ਼ਠਾ ਪਰ ਪੱਕ ਨਹੀਂ ਭਾਵ ਜਿਹੜਾ ਜਨਮ ਦਿੰਦਾ ਭਾਵ ਨੂੰ ਭਾਵ ਜਿਹੜੀ ਹੈ ਪਜਰਮ ਦੀ ਪ੍ਰੀਤ ਨੂੰ ਜਿੰਨਾ ਚਿਰ ਤੱਕ ਸਾਡੇ ਹਿਰਦੇ ਵਿੱਚ ਗੁਰੂ ਪ੍ਰਤੀ ਪੂਰਨ ਭਾਵ ਨਹੀਂ ਓਨਾ ਚਿਰ ਤੱਕ ਸਾਡੇ ਗੁਰੂ ਤੇ ਪੂਰਨ ਭਾਵ ਵਿਸ਼ਵਾਸ ਭਰੋਸਾ ਨਿਸ਼ਠਾ ਨਹੀਂ ਹੁੰਦਾ ਜਿੰਨਾ ਚਿਰ ਤੱਕ ਸਾਡਾ ਗੁਰੂ ਤੇ ਪੂਰਨ ਵਿਸ਼ਵਾਸ ਬ੍ਰਹਮ ਨਿਸ਼ਠਾ ਪ੍ਰਪੱਕ ਨਹੀਂ ਹੁੰਦਾ ਓਨਾ ਚਿਰ ਤੱਕ ਸਾਡੇ ਹਿਰਦੇ ਵਿੱਚ ਗੁਰੂ ਪ੍ਰਤੀ ਪ੍ਰੀਤ ਨਹੀਂ ਪੈਦਾ ਹੁੰਦੀ ਇਹ ਗੱਲਾਂ ਅੰਦਰ ਦੀਆਂ ਔਰ ਅਨੁਭਵ ਕਰਨ ਦੀਆਂ ਔਰ ਇਹ ਪ੍ਰੈਕਟੀਕਲੀ ਕਰਦੇ ਤੁਸੀਂ ਕਰਕੇ ਦੇਖੋ ਦੱਸੇ ਤੇ ਜਿੰਨਾ ਚਿਰ ਤੱਕ ਸਾਡੇ ਗੁਰੂ ਦੇ ਨਾਲ ਪੂਰਨ ਪ੍ਰੀਤ ਨਹੀਂ ਹੁੰਦੀ ਓਨਾ ਚਿਰ ਤੱਕ ਅਸੀਂ ਗੁਰੂ ਦੀ ਸੇਵਾ ਨਹੀਂ ਕਰ ਸਕਦੇ ਜਿਸ ਅਸੀਂ ਕਿਤੇ ਵੀ ਆਪਣੇ ਗੁਰੂ ਸਥਾਨ ਤੇ ਗੁਰਦੁਆਰਾ ਸਾਹਿਬ ਚੱਲ ਕਿਤੇ ਚੱਲ ਜਾਂਦੇ ਹਾਂ ਜਿੱਥੇ ਸਾਡੀ ਗੁਰੂ ਨਾਲ ਹੈਗੀ ਪ੍ਰੀਤ ਪੱਕੀ ਤੇ ਭਾਵੇਂ ਇੱਥੋਂ ਡੱਖਾ ਚੁੱਕ ਕੇ ਚੁੱਲ੍ਹੇ 'ਚ ਬਾਲਣ ਪਾਉਣ ਦੀ ਸੇਵਾ ਉਹ ਵੀ ਸੇਵਾ ਹੈ ਕੰਮ ਸਾਰੇ ਅਸੀਂ ਘਰਾਂ 'ਚ ਵੀ ਕਰਦੇ ਹਾਂ ਤਾਂ ਘਰ ਦੇ ਨਾ ਕਰਨ ਨੂੰ ਕਰਦੇ ਹਾਂ ਮਤਲਬ ਦੂਜੀ ਤਰ੍ਹਾਂ ਨਹੀਂ ਕਰਦੇ ਤਾਂ ਉਹਦੇ ਆਪਣਾ ਦੂਜਾ ਉਹ ਘਰ ਆਇਆ ਕਿੰਨਾ ਖਜ਼ਾਰਾ ਪਾਇਆ ਇਹਨੇ ਔਰ ਉਹ ਖਜ਼ਾਰਾ ਸਾਡੇ ਅੰਦਰ ਵੀ ਆ ਉਹ ਅੰਦਰ ਦਾ ਖਜ਼ਾਰਾ ਅਸੀਂ ਇਕੱਠਾ ਕਰ ਲਈਏ ਔਰ ਕੂੜਾ ਕਰਕਟ ਸੁਮਰ ਕੇ ਬਾਹਰ ਸੁੱਟ ਦਈਏ ਔਰ ਸਾਡੇ ਗੁਰੂ ਨਾਲ ਪ੍ਰੀਤ ਕਰਕੇ ਤੇ ਜਿਹੜੀ ਗੁਰੂ ਦੇ ਨਾਲ ਸੱਚ ਦੀ ਪ੍ਰੀਤ ਤੋਂ ਬਿਨਾਂ ਸੇਵਾ ਆ ਉਹ ਹਮੇ ਨੂੰ ਜਨਮ ਦੇ ਦਊਗੀ ਹਰ ਘਰ ਨੂੰ ਜਨਮ ਦੇ ਦਊਗੀ ਉਹਦੇ ਵਿੱਚ ਜਿਸ ਤਰ੍ਹਾਂ ਕਹੋ ਫਲਾਣਾ ਸਾਹਿਬ ਲੰਗਰ ਪਕਾਇਆ ਜਾਂਦਾ ਵੀ ਬੜਾ ਸੇਵਾ ਪ੍ਰੀਤੀ ਵਰਤਾਈ ਜਾਂਦਾ ਜੀ ਲੰਗਰ ਬਣਾਈ ਜਾਂਦਾ ਜੀ ਸੰਗਤ ਦੇ ਬੜੇ ਜੋੜੇ ਟਾੜੇ ਉਹਨਾਂ ਨੇ ਦੂਜੇ ਪਾਸੇ ਦੇਖਦਾ ਵੀ ਮੈਨੂੰ ਕੋਈ ਦੇਣ ਦਾ ਨਹੀਂ ਕਹਿੰਦਾ ਵੀ ਆ ਜਦੋਂ ਕਿਸੇ ਨੇ ਕਹਿਤਾ ਤੁਹਾਨੂੰ ਬੜਾ ਵੱਡਾ ਸੇਵਾਦਾਰ ਉਸ ਵੇਲੇ ਹਮਲੇ ਨੇ ਜਨਮ ਲੈ ਲਿਆ ਉਸ ਨੇ ਹਮਲੇ ਜਨਮ ਲੈ ਲਿਆ ਜਿੱਥੇ ਹਮਲੇ ਉੱਤੇ ਪਰਮੇਸ਼ਰ ਜਬ ਹੱਥ ਹੋਤੇ ਤਬ ਤੋਂ ਨਾ ਹੀ ਅਬ ਤੋਂ ਹੀ ਮੈਂ ਨਾ ਹੀ ਸਿੱਧਾ ਜੱਟ ਸਮਝਦਾ ਕਿ ਮੈਂ ਦੋ ਦੁਆਰਾ ਨਹੀਂ ਪੈਂਦੀਆਂ ਹਉਮੈ ਨਾਵੇਂ ਨਾਲ ਵਿਰੋਧ ਹੈ ਦੋਏ ਨਾਮ ਸੈ ਠਾਏ ਹੰਕਾਰ ਤੇ ਨਾਮ ਦੀ ਆਪਸ ਵਿੱਚ ਵਿਰੋਧਤਾ ਹੈ ਇਸ ਕਰਕੇ ਜਿਹੜੀ ਗੁਰੂ ਦੇ ਨਾਲ ਸੱਚ ਦੀ ਪ੍ਰੀਤ ਆ ਸੱਚ ਦੀ ਪ੍ਰੀਤ ਦੀ ਜਿਹੜੀ ਸੇਵਾ ਹੈ ਨਾ ਇਹ ਕਰਨੀ ਬੜੀ ਕਠਿਨ ਹੈ ਤੁਲਸੀਦਾਸ ਕਹਿੰਦੇ ਸੱਚ ਚ ਸੇਵਾ ਕਰਮ ਕਠੋਰਾ ਸੇਵਾ ਕਰਮ ਕਰਨਾ ਬੜਾ ਕਠਿਨ ਆ ਪਰ ਜੇ ਹੋ ਜਾਵੇ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ ਤਿਸਕੋ ਹੋਤ ਪ੍ਰਾਪਤ ਸਵਾਮੀ ਜਿਹੜੀ ਨਿਸ਼ਕਾਮ ਸੇਵਾ ਹੈ ਗੁਰੂ ਦੀ ਉਹਨੂੰ ਉਸ ਸਵਾਮੀ ਦੀ ਮਾਰਗ ਦੀ ਪ੍ਰਾਪਤੀ ਹੋ ਜਾਂਦੀ ਔਰ ਸੇਵਾ ਕਰਦਿਆਂ ਕਰਦਿਆਂ ਜਦੋਂ ਹਿਰਦਾ ਸ਼ਬਦ ਹੋ ਜਾਂਦਾ ਉਹਦੇ ਵਿੱਚ ਸਿਮਰਨ ਜਿਹੜਾ ਐਟੋਮੈਟਿਕਲੀ ਟਿਕਾਓ ਕਰ ਉਹ ਆਨੰਦ ਦਿੰਦਾ ਹੈ ਜਿਸ ਵੇਲੇ ਸਿਮਰਨ ਦਾ ਸੇਵਾ ਦਾ ਆਨੰਦ ਆਉਂਦਾ ਨਾ
ਫਿਰ ਉਹ ਰਸ ਜਿਹੜਾ ਆਪਣੇ ਆਪ ਐਟੋਮੈਟਿਕਲੀ ਪ੍ਰਾਪਤ ਹੋਣ ਲੱਗ ਪੈਂਦਾ ਜਿਸ ਸਿਮਰਨ ਦਾ ਆਨੰਦ ਨੂੰ ਪ੍ਰਾਪਤ ਹੁੰਦਾ ਨਾ ਤੇ ਜਿਹਨੂੰ ਹੋ ਜਾਂਦਾ ਫਿਰ ਕਿਹਾ ਕਿ ਕਬੀਰ ਗੁੰਗੇ ਗੁੜ ਖਾਇਆ ਕੁਛ ਟੇਕਿਆ ਕਹੀਆ ਗੁੰਗੇ ਨੂੰ ਗੁੜ ਦਿਓ ਨਾ ਟੱਪਦਾ ਨੱਚਦਾ ਹੱਸਦਾ ਗਿੱਧਾ ਪਾਉਂਦਾ ਪਰ ਦੱਸ ਨਹੀਂ ਸਕਦਾ ਗੁੜ ਦਾ ਸਵਾਦ ਕੀ ਹੈ ਤੇ ਜਿਹਨੂੰ ਨਾਮ ਦਾ ਆਨੰਦ ਪ੍ਰਾਪਤ ਹੋ ਜਾਂਦਾ ਉਹਦੇ ਫਿਰ ਜਿਸ ਤਰ੍ਹਾਂ ਲੱਗੀਆਂ ਸੋਈ ਜਾਣੇ ਪਰੰਤੂ ਤਾਂ ਹੁੰਦਾ ਇਹ ਰਸ ਛੱਡਾ ਉਹ ਰਸ ਆਵਾ ਉਹ ਰਸ ਪੀਆ ਇਹ ਰਸ ਨਹੀਂ ਪਾਵਾ ਜਦੋਂ ਉਹ ਰਸ ਪ੍ਰਾਪਤ ਹੁੰਦਾ ਫਿਰ ਸੰਸਾਰ ਦੇ ਮਾਇਕੀ ਪਦਾਰਥ ਦੇ ਰਸ ਜਿਹੜੇ ਆ ਉਹ ਨਹੀਂ ਚੰਗੇ ਇਸ ਕਰਕੇ ਮਨੁੱਖਾ ਜਨਮ ਤੇ ਸਾਨੂੰ ਮਿਲ ਗਿਆ ਆਪਣੀ ਸ਼ਰੁਤੀ ਨੂੰ ਸ਼ਬਦ ਨਾਲ ਜੋੜਨ ਦਾ ਜਿਹੜਾ ਸਾਨੂੰ ਇਹ ਸਭ ਤੋਂ ਵਧੀਆ ਤਰੀਕਾ ਸਤ ਸੰਗਤ ਗੁਰੂ ਵਾਲੇ ਬਣਨ ਈਸ਼ਵਰ ਚਿੰਤਨ ਕਰਨਾ ਗੁਰੂ ਦਾ ਭਾਵ ਰੱਖਣਾ ਗੁਰੂ ਚ ਪੂਰਨ ਭਰੋਸਾ ਰੱਖਣਾ ਉਸ ਭਰੋਸੇ ਨਾਲ ਗੁਰੂ ਨਾਲ ਪੂਰਨ ਪ੍ਰੀਤ ਰੱਖਣੀ ਗੁਰੂ ਦੀ ਪ੍ਰੀਤ ਰੱਖ ਕੇ ਪੂਰਨ ਸੇਵਾ ਕਰਨੀ ਸੇਵਾ ਕਰਦਿਆਂ ਕਰਦਿਆਂ ਨਾਲ ਸਿਮਰਨ ਜਿਹੜਾ ਜਿਸਨੂੰ ਕਰਨਾ ਸਿਮਰਨ ਕਰਦੇ ਆ ਤੇ ਸਿਮਰਨ ਕਰਦਿਆਂ ਕਰਦਿਆਂ ਰੰਗ ਲਾਗਤ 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 ਹੈ ਧਰਮ ਭਾਵਤ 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 ਹੈ ਕਿਉਂਕਿ ਮੈਂ ਉਹਦੇ ਤੁਰਕੇ ਨੂੰ ਨਹੀਂ ਜਾਣਾ ਕਿਉਂਕਿ ਆਪਣੀ ਬਿਰਤੀ ਨੂੰ ਸੁਰਤੀ ਨੂੰ ਸ਼ਬਦ ਨਾਲ ਜੋੜਨ ਦਾ ਇਹ ਸਭ ਤੋਂ ਵਧੀਆ ਤਰੀਕਾ ਸਤਸੰਗ ਮਹਾਂਪੁਰਸ਼ਾਂ ਦੀ ਸੰਗਤ ਕਰਨੀ ਕਿਉਂਕਿ ਹੁਣ ਇੱਦਾਂ ਸਾਰਾ ਟਾਈਮ ਲੈ ਜਾ ਕੇ ਲੈ ਜਾਣਾ ਤੇ ਮਹਾਂਪੁਰਸ਼ਾਂ ਦੇ ਗੁਣ ਅਸੀਂ ਸਾਨੂੰ ਮਹਾਰਾਜ ਸਤਿਗੁਰਾਂ ਵਾਲੇ ਪਾਠ ਸੀਗੀ ਉਹ ਮਹਾਂਪੁਰਸ਼ਾਂ ਨੇ ਫਲਕ ਲੈ ਕੇ ਅੱਜ ਤੱਕ ਬਹੁਤ ਆਨੰਦ ਦਿੱਤਾ ਹੈ ਔਰ ਕਿੰਨਾ ਸ਼ਬਦਾਂ ਦੇ ਨਾਲ ਮੈਂ ਮਹਾਂਪੁਰਸ਼ਾਂ ਦਾ ਧੰਨਵਾਦ ਕਰਾਂ ਜਿੰਨੇ ਕਦਮ ਚੱਲ ਕੇ ਮਹਾਂਪੁਰਸ਼ ਆਏ ਨੇ ਉਹਨਾਂ ਦਾ ਕਦਮ ਕਦਮ ਸਾਰੇ ਸੰਗਤ ਦਾ ਕਦਮ ਕਦਮ ਜਿਹੜਾ ਉਹ ਦਾਸ ਦਿਸਿਆ ਮੱਥੇ ਹੁਣ ਮਹਾਂਪੁਰਸ਼ਾਂ ਪਾਸੋਂ ਆਪਾਂ ਸਾਰੇ ਰਲ ਕੇ ਉਹ ਆਤਮਾ ਬ੍ਰਹਮ ਉਸ ਪਰਮੇਸ਼ਰ ਨੂੰ ਆਤਮਾ ਨੂੰ ਆਪਣੇ ਅੰਦਰ ਸਾਕਸ਼ਾਤ ਕਰਨ ਦਾ ਜਿਹੜਾ ਕੋਈ ਮਹਾਂਪੁਰਸ਼ ਦਾ ਨਿਯੁਕਤੀ ਤਰੀਕਾ ਜਿਹੜਾ ਜਿੱਦਾਂ ਕੱਲ੍ਹ ਕਿਰਪਾ ਕੀਤੀ ਹੈ ਦੁਪਹਿਰੇ ਕੀਤੀ ਹੈ ਇਸ ਤਰ੍ਹਾਂ ਉਹਨਾਂ ਦੇ ਚਰਨਾਂ ਵਿੱਚ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਸੰਤਾਂ ਨੂੰ ਕਿਰਤਾਰਥ ਕਰਨ ਦਾਸ ਇੱਕ ਇੱਕ ਛਿਣ ਇੱਕ ਇੱਕ ਕਦਮ ਮਹਾਂਪੁਰਸ਼ਾਂ ਦਾ ਯੁਗ ਪੁਰਸ਼ ਜੀ ਦਾ ਰਿਣੀ ਹੈ ਤੇ ਰਿਣੀ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ